ਬਹੁਤ ਇਨਫੋਰਮੇਟਿਵ ਵੀਡੀਓ ਆ, ਇਨਫੋਰਮੇਸ਼ਨ ਵਾਲੀ ਗੱਲ ਆ। ਆਹ ਜਿਹੜੀ ਆਟੋ ਫੁਲੀ ਮਸ਼ੀਨ ਆ ਨਾ, ਇਹਦੀ ਪਾਈਪਲਾਈਨ ਸਾਰੇ ਬੰਦੇ ਤੋਂ ਲੱਗਦੀ ਨਹੀਂ, ਤੁਸੀਂ ਘਰੇ ਵੀ ਲਾ ਸਕਦੇ ਆ। ਕਾਫੀ ਬੰਦੇ ਕੋਲ ਆਟੋ ਫਲੀ ਘਰਾਂ ਦੇ ਵਿੱਚ ਮਸ਼ੀਨ ਆ ਇੱਥੇ, ਅਤੇ ਮਤਲਬ ਇਹ ਸੌਖੇ ਤਰੀਕੇ ਨਾਲ ਲੱਗ ਸਕਦੀ ਹੈ। ਇਹਦਾ ਬਹੁਤ ਸੌਖਾ ਤਰੀਕਾ, ਦੋ ਪਾਰਟ ਆਹ ਹੋ ਗਏ ਹੈ ਨਾ, ਇਹਦੇ ਵਿੱਚ ਇੱਕ ਫਿਲਟਰ ਜਾਲੀ ਲੱਗੀ ਹੁੰਦੀ ਆ, ਇਹਨੂੰ ਪਹਿਲਾਂ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਕਸ ਲੈਣਾ ਇੱਦਾਂ, ਇੱਕ ਬਰਾਬਰ ਚੋਲੀ ਇੱਦਾਂ ਕਰਕੇ ਇਹਨੂੰ ਕੱਸ ਲਓ, ਠੀਕ ਹੈ। ਫਿਰ ਉਸ ਤੋਂ ਬਾਅਦ ਕੀ ਕਰਨਾ, ਆ ਜਾਓ ਮੈਂ ਤੁਹਾਨੂੰ ਦੱਸਦਾ ਪਹਿਲਾਂ ਫਿਰ ਕੀ ਕਰਨਾ। ਆਹ ਜਿਹੜੀ ਰਬੜ ਆ ਇਹਦੇ ਵਿੱਚ ਦਿੱਤੀ ਹੋਈ ਆ, ਇੱਕ ਇਹਦੇ ਵਿੱਚ ਰਬੜ ਦਿੱਤੀ ਹੋਈ ਆ, ਠੀਕ ਹੈ। ਇਹਨੂੰ ਇਹਦੇ 'ਤੇ ਸੈੱਟ ਕਰ ਦੇਣਾ ਇੱਕ ਵਾਰੀ, ਇੱਕ ਵਾਰੀ ਸੈੱਟ ਕਰਕੇ ਆਹ ਥੋੜ੍ਹੇ ਥੋੜ੍ਹੇ ਘੁਮਾ ਕੇ ਚਾਰੇ ਜਿਹੜੇ ਨਟ ਬੋਲਟਸ ਹੈਗੇ ਆ ਇਹਨੂੰ ਟੂਟੀ ਦੇ ਮੂੰਹ 'ਤੇ ਲਾ ਦੇਣਾ, ਠੀਕ ਹੈ ਜੀ। ਇੱਦਾਂ ਕਰਕੇ ਇਹਨਾਂ ਨੂੰ ਕਰ ਲਿਆ ਓਕੇ। ਬਹੁਤ ਸੌਖੇ ਤਰੀਕੇ ਦੇ ਨਾਲ ਤੁਸੀਂ ਇਹਨੂੰ ਵਰਕਿੰਗ ਦੇ ਵਿੱਚ ਲੈ ਕੇ ਆ ਸਕਦੇ ਹਾਂ, ਔਰ ਲੀਕੇਜ ਵੀ ਨਹੀਂ ਹੋਊਗੀ, ਠੀਕ ਹੈ ਜੀ। ਅਤੇ ਆਪਾਂ ਕੀ ਕਰਨਾ, ਇਹਨਾਂ ਨੂੰ ਪਹਿਲਾਂ ਹੌਲੀ ਸੀ, ਮੈਂ ਦੁਬਾਰਾ ਜਦੋਂ ਚੈੱਕ ਕੀਤਾ ਇਹਨੂੰ, ਉਹ ਲੀਕੇਜ ਦੀ ਕਈ ਵਾਰੀ ਪ੍ਰੋਬਲਮ ਰਹਿ ਜਾਂਦੀ ਆ। ਪਹਿਲੀ ਗੱਲ ਤਾਂ ਤੁਸੀਂ ਇਹਨੂੰ ਬਾਹਰ ਪਾਈਪ ਲਾਉਣ ਤੋਂ ਪਹਿਲਾਂ ਇੱਦਾਂ ਹੀ ਚੈੱਕ ਕਰ ਸਕਦੇ ਹੋ। ਆਹ ਦੇਖੋ ਬੰਦ ਕਰ ਲਓ ਦੁਬਾਰਾ, ਫਿਰ ਲੀਕ ਨਹੀਂ ਹੈਗਾ ਨਾ। ਤੋ ਕਈ ਕਾਰ ਵਾਰੀ ਇਹ ਹੁੰਦਾ, ਇਹਦੇ ਵਿੱਚ ਫਿਲਟਰ ਦਿੱਤਾ ਹੁੰਦਾ ਬਹੁਤ ਬਰੀਕ ਫਿਲਟਰ ਹੁੰਦਾ ਜਾਲੀ, ਮੈਂ ਤੁਹਾਨੂੰ ਕੱਢ ਕੇ ਦਿਖਾ ਦਿੰਦਾ, ਵਿੱਚੋਂ ਹੱਥ ਹੱਥ ਨਾਲ ਇਹਨੂੰ ਖੋਲ੍ਹ ਲੈਣਾ, ਠੀਕ ਹੈ। ਅਤੇ ਵਿੱਚੋਂ ਇੱਕ ਫਿਲਟਰ ਫਿਲਟਰ ਹੁੰਦਾ ਜੀ ਇਹਦੇ ਵਿੱਚ, ਠੀਕ ਹੈ, ਇਸ ਤਰ੍ਹਾਂ ਦਾ। ਅਤੇ ਇਹਨੂੰ ਸਿੱਧਾ ਹੀ ਪਾ ਦੇਣਾ, ਬਹੁਤ ਬਰੀਕ ਹੁੰਦਾ ਇਹ, ਇਸ ਤਰ੍ਹਾਂ ਇਹਦੇ ਵਿੱਚ ਪਾ ਕੇ ਇਹਨੂੰ ਹੱਥ ਨਾਲ ਫਿਰ ਇਹਨੂੰ ਕੱਸ ਦਿਉ, ਠੀਕ ਹੈ। ਉੱਧਰ ਆਪਾਂ ਪਾ ਦੇ ਫਿਰ, ਠੀਕ ਹੈ ਜੀ। ਤਾਂ ਫਿਰ ਇਹ ਉੱਤੇ ਪਾਣੀ ਆਉਣ ਲੱਗ ਜਾਊ ਮਸ਼ੀਨ ਦੇ ਵਿੱਚ। ਹਾਂਜੀ, ਆਹ ਪਾਈਪ ਲਾ ਦਿੱਤੀ, ਅਤੇ ਆਪਾਂ ਔਨ ਕਰਤੀ ਹੈ, ਠੀਕ ਹੈ ਜੀ। ਔਨ ਕਰਤੀ ਟੈਪ ਦੁਬਾਰਾ, ਠੀਕ ਹੈ, ਬਸ ਬੰਦ ਕਰ ਦਿਓ। ਇੱਧਰ ਪਾਣੀ ਚੈੱਕ ਕਰ ਲਓ ਜੀ, ਪਾਣੀ ਇਹਦਾ ਕਿਵੇਂ।